पंजाब के जल संसाधन विभाग में आज जल संसाधन मंत्री गुरमीत सिंह मीत द्वारा नवनियुक्त कर्मचारी भर्ती किए गए। इस संबंध में जल संसाधन मंत्री ने बताया कि 68 नए कर्मचारियों को नियुक्ति पत्र दिया गया है। इसके साथ ही सभी को शुभकामनाएं और बधाई भी दी गई। मंत्री ने यह भी बताया कि हमारी सरकार का एक दायित्व यह भी है कि पंजाब के नौजवानों को रोजगार मुहैया कराया जाए, जिसको ध्यान में रखते हुए ये नियुक्तियां की गई। जब से हमारी सरकार आई है, हमारे मुख्यमंत्री भगवंत मान की अगुवाई में पूरे पंजाब भर में अलग अलग विभागों में 29,000 नौकरियां दे दी जा चुकी है। आइए सुनाते हैं इस मौके पर गुरमीत सिंह मीत हैयर ने क्या कहा, साथ ही साथ नवनियुक्त कर्मचारियों की क्या प्रतिक्रिया रही। ਅੱਜ ਅਸੀਂ ਜਿਹੜਾ ਸਾਡਾ ਵਾਟਰ ਰਿਸੋਰਸ ਡਿਪਾਰਟਮੈਂਟ ਹੈ ਉਹਦੇ ਵਿੱਚ ਜਿਹੜੇ 68 ਨੌਜਵਾਨ ਜਿਨ੍ਹਾਂ ਦੀ ਨਵੀਂ ਭਰਤੀ ਹੋਈ ਹੈ ਉਹਨਾਂ ਨੂੰ ਜਿਹੜੇ ਜੁਆਇਨਿੰਗ ਲੈਟਰ ਜਿਹੜੇ ਉਹ ਦਿੱਤੇ ਆ, ਸੋ ਮੈਂ ਜਿੱਥੇ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਉੱਥੇ ਜਿਹੜੀ ਵਧਾਈ ਉਹਨਾਂ ਨੂੰ ਦਿੱਤੀ ਹੈ, ਕਿਉਂਕਿ ਸਾਡੀ ਸਰਕਾਰ ਦੀ ਤਰਜੀਹ ਸੀ ਕਿ ਜਿਹੜੇ ਪੰਜਾਬ ਦੇ ਨੌਜਵਾਨ ਹੈ ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣਾ। ਸੋ ਤਕਰੀਬਨ ਹੁਣ ਤੱਕ 29,000 ਵੱਖ ਵੱਖ ਡਿਪਾਰਟਮੈਂਟਾਂ 'ਚ ਭਗਵੰਤ ਮਾਨ ਜੀ ਦੀ ਅਗਵਾਈ 'ਚ ਜਿਹੜੀਆਂ ਨੌਕਰੀਆਂ ਨੇ ਉਹ ਦਿੱਤੀਆਂ ਜਾ ਚੁੱਕੀਆਂ ਨੇ। ਸੋ ਸਾਡੀ ਸਰਕਾਰ ਲਗਾਤਾਰ, ਕਿਉਂਕਿ ਅੱਜ ਵੀ ਮੈਂ ਇਹਨਾਂ 'ਚ ਬਹੁਤ ਸਾਰੇ ਨੌਜਵਾਨਾਂ ਨਾਲ ਗੱਲ ਕੀਤੀ ਤਾਂ ਉਹਨਾਂ 'ਚੋਂ ਬਹੁਤ ਸਾਰੇ ਕਹਿੰਦੇ ਸੀ ਕਿ ਅਸੀਂ ਜੀ ਬਾਹਰ ਜਾਣ ਦਾ ਸੋਚ ਰਹੇ ਸੀ, ਪਰ ਹੁਣ ਸਾਨੂੰ ਨੌਕਰੀ ਮਿਲ ਗਈ। ਵੱਡੀ ਗੱਲ ਹੈ, ਬਿਨਾਂ ਸਿਫਾਰਿਸ਼ ਤੋਂ ਬਿਨਾਂ ਪੈਸੇ ਤੋਂ ਮਿਲੀ ਹੈ, ਹੁਣ ਅਸੀਂ ਇੱਥੇ ਹੀ ਰਹਿ ਕੇ ਜਿਹੜੀ ਪੰਜਾਬ ਦੀ ਸੇਵਾ ਜਿਹੜੀ ਹੈ ਉਹ ਕਰਨੀ ਹੈ। ਸੋ ਸਾਡੀ ਮਾਨ ਸਾਹਿਬ ਦੀ ਸਰਕਾਰ ਲਗਾਤਾਰ ਜਿਹੜੀ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਕੰਮ ਕਰ ਰਹੀ ਹੈ। ਅਸੀਂ ਸਰਕਾਰੀ 'ਤੇ ਵੀ ਕੰਮ ਕਰ ਰਹੇ ਹਾਂ ਤੇ ਪ੍ਰਾਈਵੇਟ ਵੀ ਕਿਸ ਤਰ੍ਹਾਂ ਨੌਕਰੀ ਦੇ ਸਾਧਨ ਪੈਦਾ ਕੀਤੇ ਜਾ ਸਕਦੇ ਆ ਉਹਦੇ ਲਈ ਵੀ ਸਾਡੀ ਸਰਕਾਰ ਜਿਹੜੀ ਹੈ ਉਹ ਕੰਮ ਹੈ ਜਿਹੜੀ ਉਹ ਕਰ ਰਹੀ ਹੈ। ਸੋ ਲਗਾਤਾਰ ਅਸੀਂ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਸਾਡੀ ਸਰਕਾਰ ਕੋਸ਼ਿਸ਼ ਕਰਦੀ ਰਹੂਗੀ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਇੱਥੇ ਰੁਜ਼ਗਾਰ ਦੇ ਕੇ, ਇੱਥੇ ਰੁਜ਼ਗਾਰ ਦੇ ਸਾਧਨ ਪੈਦਾ ਕਰਕੇ ਪੰਜਾਬ 'ਚ ਉਹਨਾਂ ਨੂੰ ਪੈਰਾਂ 'ਤੇ ਜਿਹੜਾ ਕੀਤਾ ਜਾ ਸਕੇ। ਜੀ, ਮੇਰਾ ਨਾਮ ਜਵਿੰਦਰਪਾਲ ਕੌਰ ਹੈ ਤੇ ਮੈਨੂੰ PWRMDC ਵਿੱਚ ਕਲੈਰੀਕਲ ਦੀ ਜੋਬ ਮਿਲੀ ਆ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਥੈਂਕ ਯੂ, ਅੱਜ ਸਾਡਾ ਸੁਪਨਾ ਪੂਰਾ ਹੋ ਗਿਆ ਫਾਈਨਲੀ, ਥੈਂਕ ਯੂ। ਮੇਰਾ ਨਾਮ ਗੁਰਲੀਨ ਕੌਰ ਹੈ। ਮੈਂ ਬਾਹਰ ਜਾਣਾ ਚਾਹੁੰਦੀ ਸੀ, ਜਿੱਦਾਂ ਕਿ ਉਰੇ ਸਰਕਾਰ ਦੇ ਨੌਕਰੀਆਂ ਨਹੀਂ ਮਿਲ ਰਹੀਆਂ ਸੀ, ਮੈਂ ਬਹੁਤ ਕੋਸ਼ਿਸ਼ ਕਰੀ ਉਰੇ ਨੌਕਰੀ ਲੈਣ ਦੀ ਪਰ ਸਫਲਤਾ ਹਾਸਲ ਨਾ ਹੋਈ, ਜਿਸ ਕਰਕੇ ਮੈਂ ਬਾਹਰ ਜਾਣ ਦੀ ਸੋਚੀ ਤੇ ਜਿਸ ਕਰਕੇ ਹੁਣ ਮੇਰੇ ਇੱਥੇ ਪੰਜਾਬ ਸਰਕਾਰ ਮਾਨ ਸਰਕਾਰ ਨੇ ਸਾਨੂੰ ਨੌਕਰੀਆਂ ਦਿਵਾਈਆਂ, ਮੈਨੂੰ ਵਾਟਰ ਰਿਸੋਰਸ ਡਿਪਾਰਟਮੈਂਟ 'ਚ ਜੋਬ ਮਿਲੀ ਹੈ ਤੇ ਮੈਂ ਹੁਣ ਇੱਥੇ ਹੀ ਪੰਜਾਬ ਦਾ ਨਾਮ ਰੋਸ਼ਨ ਕਰਾਂਗੀ ਤੇ ਇੱਥੇ ਪੰਜਾਬ ਦੀ ਸੇਵਾ ਕਰਾਂਗੀ। ਥੈਂਕ ਯੂ ਸੋ ਮਚ CM ਸਾਹਿਬ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੈਂ ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਅੱਜ ਸਾਨੂੰ ਮੀਤ ਹੈਅਰ ਸਰ ਨੇ ਜੁਆਇਨਿੰਗ ਲੈਟਰ ਦਿੱਤੇ ਨੇ ਵਾਟਰ ਰਿਸੋਰਸ ਡਿਪਾਰਟਮੈਂਟ ਦੇ ਵਿੱਚ। ਹੈਲੋ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਣੇਸ਼ ਕੁਮਾਰ ਹੈ। ਮੈਂ ਪਿਛਲੇ 5 ਸਾਲਾਂ ਤੋਂ ਮਿਹਨਤ ਕਰ ਰਿਹਾ, ਮੈਨੂੰ ਅੱਜ ਪੰਜਾਬ ਸਰਕਾਰ ਵੱਲੋਂ ਬਹੁਤ ਨੌਕਰੀ ਮਿਲੀ ਹੈ PWRMDC ਦੇ ਵਿੱਚ ਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਕਿਸੇ ਅਪਰੋਚ ਕਰਕੇ ਨਹੀਂ ਲੱਗਿਆ, ਮੈਂ ਆਪਦੀ ਮਿਹਨਤ ਕਰਕੇ ਲੱਗਿਆ। ਮੇਰਾ ਨਾਮ ਸੁਖਪ੍ਰੀਤ ਕੌਰ ਹੈ, ਮੈਂ ਮਾਨਸਾ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ, ਮੈਨੂੰ PWRMDC ਮਾਨਸਾ ਵਿੱਚ ਜੋਬ ਮਿਲੀ ਹੈ, ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ, ਥੈਂਕ ਯੂ। ਮੇਰਾ ਨਾਮ ਹੈ ਕੋਮਲਦੀਪ ਕੌਰ, ਪਹਿਲੇ ਮੈਂ IELTS ਕਰ ਰਹੀ ਸੀ ਬਟ ਹੁਣ ਮੈਨੂੰ ਮਾਨ ਸਰਕਾਰ ਨੇ ਨੌਕਰੀ ਦਿੱਤੀ ਹੈ, ਹੁਣ ਮੈਂ ਇੱਥੇ ਪੰਜਾਬ 'ਚ ਰਹਿ ਕੇ ਆਪਣੇ ਪੇਰੈਂਟਸ ਨਾਲ, ਆਪਣੀ ਫੈਮਿਲੀ ਨਾਲ ਰਹਿ ਸਕਦੀ ਹਾਂ ਅਤੇ ਹੁਣ ਮੈਨੂੰ ਬਾਹਰ ਜਾਣ ਦੀ ਕੋਈ ਜ਼ਰੂਰਤ ਨਹੀਂ। ਸੋ ਥੈਂਕ ਯੂ ਟੂ ਮਾਨ ਸਰਕਾਰ, ਪੰਜਾਬ ਸਰਕਾਰ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਸਿਮਰ ਸਿੰਘ ਹੈ ਜੀ, ਮੇਰੀ PWRMDC ਦੇ ਵਿੱਚ ਜੁਆਇਨਿੰਗ ਹੋਈ ਹੈ, ਮੈਨੂੰ ਕਿਸੇ ਦੀ ਅਪਰੋਚ ਦੀ ਲੋੜ ਨਹੀਂ ਪਈ ਜੀ, ਆਪਣੀ ਮਿਹਨਤ ਨਾਲ ਮੈਨੂੰ ਆਪਣੀ ਜੋਬ ਮਿਲੀ ਹੈ ਜੀ, ਮੈਂ ਮੁੱਖ ਮੰਤਰੀ ਪੰਜਾਬ ਸਰਕਾਰ ਦੇ ਤਾਂ ਬਹੁਤ ਧੰਨਵਾਦ ਕਰਨਾ। ਤਾਜ਼ਾ ਅਪਡੇਟਸ ਔਰ ਬੜੀ ਖਬਰੋਂ ਕੇ ਲਈ ਸਬਸਕ੍ਰਾਈਬ ਕਰੇਂ ਆਜ ਪ੍ਰਕਾਸ਼ TV ਔਰ ਬੈਲ ਆਈਕਨ ਦਬਾਨਾ ਨਾ ਭੁਲੇਂ।